ਹੈਲੋ एवरीवन ਵੈਲਕਮ ਟੂ ਸਟੱਡੀ ਸ਼ੋਕਟ ਹਿਅਰ ਸਟੱਡੀ ਬਿਕਮਸ ਈਜ਼ੀਅਰ। ਤਾਂ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਨਵੀਆਂ ਇੰਸਟਰਕਸ਼ਨਸ ਜਿਹੜੀਆਂ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਕਿਸ ਚੀਜ਼ ਨਾਲ ਇਹ ਜਿਹੜੀਆਂ ਇੰਸਟਰਕਸ਼ਨਸ ਨੇ ਰਿਲੇਟ ਕਰਦੀਆਂ ਨੇ, ਉਹ ਹੈਗੀਆਂ ਨੇ ਸਬਮਿਸ਼ਨ ਆਫ ਆਂਸਰ ਸ਼ੀਟ। ਤਾਂ ਆਂਸਰ ਸ਼ੀਟ ਨੂੰ ਕਿਸ ਤਰ੍ਹਾਂ ਸਬਮਿਟ ਕਰਨਾ, ਉਸ ਦੇ ਰਿਲੇਟਡ ਨਵੀਆਂ ਜਿਹੜੀਆਂ ਇੰਸਟਰਕਸ਼ਨਸ ਨੇ ਉਹ ਜਾਰੀ ਕੀਤੀਆਂ ਗਈਆਂ ਨੇ। ਉਸ ਸਮੈਸਟਰ ਫਰਵਰੀ 2021 ਦੇ ਪੇਪਰ ਜਿਹੜੇ ਆਪਾਂ ਨੂੰ ਪਤਾ ਆਨਲਾਈਨ ਹੋ ਰਹੇ ਆ, ਉਹਨਾਂ ਦੇ ਨਾਲ ਇੰਸਟਰਕਸ਼ਨਸ ਜਿਹੜੀਆਂ ਨੇ ਉਹਨਾਂ ਦੇ ਵਿੱਚ ਵਾਧਾ ਕਰਦੇ ਹੋਏ ਤੇ ਕੁਝ ਚੇਂਜ ਕਰਦੇ ਹੋਏ ਇੰਸਟਰਕਸ਼ਨਸ ਜਿਹੜੀਆਂ ਪੰਜਾਬ ਯੂਨੀਵਰਸਿਟੀ ਨੇ ਜਿਹੜੀਆਂ ਜਾਰੀ ਕੀਤੀਆਂ ਗਈਆਂ ਨੇ। ਤੇ ਦੇਖਦੇ ਹਾਂ ਕੀ ਇੰਸਟਰਕਸ਼ਨਸ ਨੇ, ਧਿਆਨ ਨਾਲ ਸੁਣਨਾ ਤਾਂ ਕਿ ਤੁਹਾਨੂੰ ਪਤਾ ਚੱਲ ਸਕੇ ਕਿ ਤੁਹਾਨੂੰ ਜਿਹੜੀ ਆਂਸਰ ਸ਼ੀਟਸ ਨੇ ਉਹ ਕਿਸ ਤਰ੍ਹਾਂ ਸਬਮਿਟ ਕਰਨੀਆਂ ਨੇ, ਕਿਉਂਕਿ ਇਹੀ ਇੱਕ ਪੁਆਇੰਟ ਹੈ ਜਿਹਦੇ ਰਿਗਾਰਡਿੰਗ ਬਹੁਤ ਸਾਰੀ ਕੁਐਰੀਜ਼ ਜਿਹੜੀਆਂ ਉਹ ਬਣੀਆਂ ਰਹਿੰਦੀਆਂ ਨੇ। ਇਸ ਦੇ ਰਿਗਾਰਡਿੰਗ ਮੈंने ਇੱਕ ਡਿਟੇਲਡ ਵੀਡੀਓ ਜਿਹੜੀ ਆਲਰੇਡੀ ਬਣਾ ਰੱਖੀ ਹੈ, ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਉਸਦਾ ਲਿੰਕ ਤੁਹਾਨੂੰ ਆਈ ਬਟਨ ਤੇ ਕਲਿੱਕ ਕਰਕੇ ਮਿਲ ਜਾਏਗਾ ਜਾਂ ਤੁਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਹ ਵੀ ਦੇਖ ਸਕਦੇ ਹੋ। ਲੇਕਿਨ ਉਸਦੇ ਵਿੱਚ ਜੋ ਚੇਂਜ ਆਈ ਹੈ ਥੋੜੀ ਜੀ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾ ਪੁਆਇੰਟ ਆਪਾਂ ਪੜ੍ਹਦੇ ਹਾਂ। ਦੇਖੋ ਇੱਥੇ ਕੀ ਕਿਹਾ ਗਿਆ ਕਿ ਇਨ ਐਡੀਸ਼ਨ ਟੂ ਦਾ ਪੁਆਇੰਟ ਨੰਬਰ 9B, ਤਾਂ ਜਿਹੜੀ ਡਿਟੇਲਡ ਇੰਸਟਰਕਸ਼ਨ 'ਚ ਪੁਆਇੰਟ ਨੰਬਰ 9B ਸੀਗਾ, ਉਸ ਦੇ ਵਿੱਚ ਕੁਝ ਐਡੀਸ਼ਨ ਕਰਦੇ ਹੋਏ ਇਹਨਾਂ ਨੇ ਗੱਲ ਕੀਤੀ ਹੈ। ਮੈਂ ਤੁਹਾਨੂੰ ਆਮ ਲੈਂਗੁਏਜ ਵਿੱਚ ਇੱਥੇ ਸਮਝਾ ਦਿੰਦੀ ਹਾਂ ਕਿ ਇਸ ਪੂਰੇ ਪੈਰਾਗ੍ਰਾਫ ਦੇ ਵਿੱਚ ਕੀ ਕਿਹਾ ਗਿਆ ਹੈ। ਸਭ ਤੋਂ ਪਹਿਲਾਂ ਕੀ ਸੀਗਾ ਕਿ ਜਿਹੜੇ ਪ੍ਰਾਈਵੇਟ ਤੇ USOL ਵਾਲੇ ਕੈਂਡੀਡੇਟ ਸੀਗੇ, USOL ਤੇ ਪ੍ਰਾਈਵੇਟ ਵਾਲੇ, ਉਹਨਾਂ ਦੇ ਵਿੱਚ ਅੱਗੇ ਦੋ ਕੈਟੇਗਰੀਜ਼ ਆ ਜਾਂਦੀਆਂ ਨੇ, ਇੱਕ ਮੋਰਨਿੰਗ ਸਲੋਟ ਵਾਲੇ ਤੇ ਇੱਕ ਈਵਨਿੰਗ ਸਲੋਟ ਵਾਲੇ। ਹੁਣ ਤੱਕ ਦੀਆਂ ਇੰਸਟਰਕਸ਼ਨਸ ਇਹ ਸੀਗੀਆਂ ਕਿ ਜਿਹੜੇ ਵੀ USOL ਤੇ ਪ੍ਰਾਈਵੇਟ ਸਟੂਡੈਂਟ ਸੀ, ਉਹਨਾਂ ਲਈ ਜਿਹੜੀ ਇੰਸਟਰਕਸ਼ਨ ਸੀਗੀਆਂ ਉਹ ਮੋਰਨਿੰਗ ਸਲੋਟ ਵਾਲਿਆਂ ਲਈ ਇਹ ਸੀਗੀਆਂ ਕਿ ਉਹਨਾਂ ਨੇ ਆਪਣਾ ਪੇਪਰ ਕਰਨਾ ਹੈ ਤੇ ਪੇਪਰ ਕਰਨ ਤੋਂ ਬਾਅਦ ਉਹਨਾਂ ਨੇ ਪੋਸਟ ਕਰਨਾ ਹੈ। ਉਹਨਾਂ ਨੇ ਕੋਈ ਵੀ ਕਿਸੇ ਵੀ ਲਿੰਕ ਤੇ ਜਾ ਕੇ ਅਪਲੋਡ ਨਹੀਂ ਕਰਨਾ ਸੀ। ਉਹਨਾਂ ਨੇ ਜਾਂ ਤਾਂ ਸਪੀਡ ਪੋਸਟ ਕਰਨਾ ਸੀ ਜਾਂ ਰਜਿਸਟਰਡ ਪੋਸਟ ਕਰਨਾ ਸੀਗਾ ਸਵੇਰ ਦੇ 3 ਵਜੇ ਤੱਕ। ਮੋਰਨਿੰਗ ਸਲੋਟ ਵਾਲਿਆਂ ਦਾ ਪੇਪਰ ਸਾਨੂੰ ਪਤਾ ਹੈ 9:30 ਤੋਂ 12:30 ਵਜੇ ਤੱਕ ਦਾ ਪੇਪਰ ਹੁੰਦਾ ਹੈ। ਤਾਂ 12:30 ਵਜੇ ਪੇਪਰ ਖਤਮ ਹੋਣ ਤੋਂ ਬਾਅਦ ਉਹਨਾਂ ਨੇ 3 ਵਜੇ ਤੱਕ ਜਿਹੜੀ ਆ ਉਹ ਪੋਸਟ ਕਰਨੀ ਹੁੰਦੀ ਸੀ, ਰਜਿਸਟਰਡ ਪੋਸਟ ਕਰ ਦਿਓ ਜਾਂ ਸਪੀਡ ਪੋਸਟ ਕਰ ਦਿਓ। ਲੇਕਿਨ ਇਸ ਦੇ ਵਿੱਚ ਕੁਝ ਚੇਂਜ ਕਰਦੇ ਹੋਏ ਉਹਨਾਂ ਨੇ ਗੱਲ ਕੀਤੀ ਹੈ ਕਿ ਜਿਹੜੇ ਮੋਰਨਿੰਗ ਸਲੋਟ ਵਾਲੇ ਕੈਂਡੀਡੇਟਸ ਹਨ, ਦੇਖੋ ਇੱਥੇ ਲਿਖਿਆ ਹੋਇਆ ਮੋਰਨਿੰਗ ਸਲੋਟ ਵਾਲੇ ਕੈਂਡੀਡੇਟਸ ਆਪਣਾ ਪੇਪਰ ਜਿਹੜਾ ਹੈ 9:30 ਤੋਂ 12:30 ਵਜੇ ਤੱਕ ਕਰਕੇ are also required to upload the single PDF of answer sheet to the link given at the UGPG website। ਤਾਂ UGPG ਵੈਬਸਾਈਟ ਤੇ ਜਿਹੜੇ ਲਿੰਕ ਗਿਵਨ ਹੈਗੇ ਆ, ਤਾਂ ਹੁਣ ਮੋਰਨਿੰਗ ਸਲੋਟ ਵਾਲਿਆਂ ਨੇ ਵੀ ਉੱਥੇ PDF ਬਣਾ ਕੇ ਜਿਹੜੀ ਆ ਉਹ ਆਂਸਰ ਸ਼ੀਟ ਉੱਥੇ ਅਪਲੋਡ ਵੀ ਕਰਨੀ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਪੋਸਟ ਵੀ ਕਰਨੀ ਹੈ। ਜਿਹੜੀ ਰਜਿਸਟਰਡ ਪੋਸਟ ਕਰਨੀ ਹੈ ਜਾਂ ਸਪੀਡ ਪੋਸਟ ਕਰਨੀ ਹੈ 3 ਵਜੇ ਤੱਕ, ਉਹ ਤਾਂ ਕਰਨੀ ਹੀ ਹੈ, ਲੇਕਿਨ ਐਕਸਟਰਾ ਹੁਣ ਉਹਨਾਂ ਨੇ ਜਿਹੜੀ ਹੈ PDF ਬਣਾ ਕੇ ਵੀ ਲਿੰਕ ਤੇ ਜਿਹੜੀ ਅਪਲੋਡ ਕਰਨੀ ਹੈ। ਜਿਵੇਂ 12:30 ਵਜੇ ਤੁਹਾਡਾ ਪੇਪਰ ਖਤਮ ਹੁੰਦਾ ਤਾਂ ਵਿਦਿਨ 90 ਮਿੰਟਸ ਜਿਹੜਾ ਹੈਗਾ ਤੁਸੀਂ ਆਪਣੇ ਔਨ ਦ ਸੇਮ ਡੇ ਤੁਸੀਂ ਆਪਣੀ ਅਪਲੋਡ ਕਰ ਦੋਗੇ ਉਸ ਲਿੰਕ ਤੇ ਜਾ ਕੇ। ਤੇ ਜਿਹੜੀ PDF ਤੁਸੀਂ ਬਣਾਓਗੇ ਆਪਣੀ ਸ਼ੀਟਸ ਦੀ, ਉਸਦਾ ਫਰਸਟ ਪੇਜ ਜਿਹੜਾ ਹੈਗਾ ਉਹ ਐਡਮਿਟ ਕਾਰਡ ਦਾ ਹੋਣਾ ਚਾਹੀਦਾ ਤੇ ਬਾਕੀ ਸਾਰੇ ਜਿਹੜੇ ਪੇਜ ਹੈਗੇ ਅੱਛੀ ਤਰ੍ਹਾਂ ਸਕੈਨ ਹੋਣੇ ਚਾਹੀਦੇ ਆ, ਨੰਬਰਿੰਗ ਉਹਨਾਂ ਦੀ ਬਿਲਕੁਲ ਸਹੀ ਹੋਣੀ ਚਾਹੀਦੀ ਹੈ ਤੇ ਪੇਜ ਜਿਹੜੇ ਉਹ ਲਾਈਨ ਵਾਈਜ਼ ਨੰਬਰ ਵਾਈਜ਼ ਲੱਗੇ ਹੋਣੇ ਚਾਹੀਦੇ ਆ। ਤੇ ਇਹ ਇੱਕ ਇਹਦੇ ਵਿੱਚ ਚੇਂਜ ਕੀਤਾ ਗਿਆ ਕਿ ਹੁਣ ਤੱਕ ਪ੍ਰਾਈਵੇਟ ਸਟੂਡੈਂਟਸ ਦੇ ਜਿਹੜੇ ਮੋਰਨਿੰਗ ਸਲੋਟ ਵਾਲੇ ਸੀ, ਉਹਨਾਂ ਨੇ ਸਿਰਫ ਔਰ ਸਿਰਫ 3 ਵਜੇ ਤੱਕ ਰਜਿਸਟਰਡ ਪੋਸਟ ਕਰਨੀ ਹੁੰਦੀ ਸੀ। ਬਟ ਹੁਣ ਪ੍ਰਾਈਵੇਟ ਸਟੂਡੈਂਟਸ ਵਾਲਿਆਂ ਨੇ, ਮੋਰਨਿੰਗ ਸਲੋਟ ਵਾਲਿਆਂ ਨੇ ਜਿਹੜਾ ਹੈ ਉਹ ਸਵੇਰ ਆਪਣਾ ਪੇਪਰ ਕਰਕੇ ਇੱਕ UGPG ਵੈਬਸਾਈਟ ਤੇ ਜਿਹੜੇ ਲਿੰਕ ਦਿੱਤੇ ਹੁੰਦੇ ਨੇ, ਉਸ ਲਿੰਕ ਤੇ ਜਾ ਕੇ ਆਪਣੀ PDF ਜਿਹੜੀ ਸਿੰਗਲ PDF ਬਣਾ ਕੇ ਉਹ ਅਪਲੋਡ ਵੀ ਕਰਨੀ ਹੈ ਤੇ ਰਜਿਸਟਰ ਪੋਸਟ ਜਾਂ ਸਪੀਡ ਪੋਸਟ ਤਾਂ ਕਰਨੀ ਹੀ ਹੈ। ਬਾਕੀ ਈਵਨਿੰਗ ਸਲੋਟ ਵਾਲਿਆਂ 'ਚ ਕੋਈ ਚੇਂਜ ਨਹੀਂ, ਉਹਨਾਂ ਨੇ ਤਾਂ ਪਹਿਲਾਂ ਵੀ ਅਪਲੋਡ ਵੀ ਕਰਨਾ ਸੀ ਤੇ ਪੋਸਟ ਵੀ ਕਰਨਾ ਸੀ। ਆਂਸਰ ਸ਼ੀਟਸ ਦੀ PDF ਬਣਾ ਕੇ ਲਿੰਕ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੋਇਆ, ਤੁਸੀਂ ਉੱਥੇ ਜਾ ਕੇ ਕਲਿੱਕ ਕਰ ਸਕਦੇ ਹੋ ਤੇ ਸਾਰੀ ਆਂਸਰ ਸ਼ੀਟਸ ਨੂੰ ਪ੍ਰਿੰਟ ਕਢਵਾ ਸਕਦੇ ਹੋ। ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ UG ਲਈ ਵੀ ਤੇ PG ਲਈ ਵੀ। ਫਿਰ ਇੱਕ ਕੁਐਸਚਨ ਆਇਆ ਸੀ ਇੱਥੇ ਮੈਂਸ਼ਨ ਤਾਂ ਨਹੀਂ ਹੈ, ਲੇਕਿਨ ਮੈਂ ਫਿਰ ਵੀ ਦੱਸ ਦੇਵਾਂ ਕਿ ਨੈਕਸਟ ਡੇ ਦਾ ਮਤਲਬ ਇੱਥੇ ਹੁੰਦਾ ਨੈਕਸਟ ਵਰਕਿੰਗ ਡੇ ਹੁੰਦਾ। ਅਗਰ ਨੈਕਸਟ ਡੇ ਬਾਈ ਚਾਂਸ ਤੁਹਾਡੀ ਕੋਈ ਹੋਲੀਡੇ ਆਉਂਦੀ ਹੈ ਤਾਂ ਨੈਕਸਟ ਡੇ ਦਾ ਮਤਲਬ ਇੱਥੇ ਨੈਕਸਟ ਵਰਕਿੰਗ ਡੇ ਹੁੰਦਾ। ਤਾਂ ਨੈਕਸਟ ਜਦੋਂ ਵੀ ਵਰਕਿੰਗ ਡੇ ਹੋਏਗਾ ਔਰ ਪੋਸਟ ਆਫਿਸ ਓਪਨ ਹੋਏਗਾ ਤਾਂ ਤੁਸੀਂ ਵਿਦਿਨ 2 ਆਵਰਸ ਦੇ ਵਿੱਚ ਆਪਣਾ ਜਿਹੜੀ ਆਂਸਰ ਸ਼ੀਟਸ ਹੈ ਉਹ ਪੋਸਟ ਕਰ ਸਕਦੇ ਹੋ। ਇਹ ਹੋ ਗਈ ਪਹਿਲਾ ਪੈਰਾਗ੍ਰਾਫ ਦੀ ਗੱਲ। ਆਈ ਹੋਪ ਤੁਹਾਡੇ ਸਾਰੇ ਡਾਊਟਸ ਇੱਥੇ ਕਲੀਅਰ ਹੋਣਗੇ। ਸੈਕਿੰਡ ਪੈਰਾਗ੍ਰਾਫ ਉਹਨਾਂ ਨੇ ਸਪੈਸ਼ਲ ਤੋਂ ਜਿਹੜੀ ਇਨਫੋਰਮੇਸ਼ਨ ਇੱਥੇ ਦਿੱਤੀ ਹੈਗੀ ਰੀਪੇਅਰ ਦੇ ਸਟੂਡੈਂਟਸ ਲਈ, ਕਿਉਂਕਿ ਰੀਪੇਅਰ ਦੇ ਸਟੂਡੈਂਟਸ ਲਈ ਉਹਨਾਂ ਨੂੰ ਕਾਫੀ ਕੁਐਰੀਜ਼ ਆ ਰਹੀਆਂ ਸੀ। ਤਾਂ ਰੀਪੇਅਰ ਦੇ ਸਟੂਡੈਂਟ ਦੀ ਇੱਥੇ ਗੱਲ ਕੀਤੀ ਗਈ ਹੈ। ਪੜ੍ਹਦੇ ਆਪਾਂ ਪੈਰਾਗ੍ਰਾਫ। ਦ ਸਟੂਡੈਂਟਸ ਆਫ ਕਾਲਜਿਸ, ਡਿਪਾਰਟਮੈਂਟਸ ਐਂਡ ਰੀਜਨਲ ਸੈਂਟਰਸ ਅਪੀਅਰਿੰਗ ਇਨ ਦ ਰੀਪੇਅਰ ਸਬਜੈਕਟਸ, ਤਾਂ ਕੋਈ ਵੀ ਜਿਹੜਾ ਐਸਾ ਸਟੂਡੈਂਟ ਹੈ ਜੋ ਰੀਪੇਅਰ ਦਾ ਸਬਜੈਕਟ ਦਾ ਪੇਪਰ ਦੇ ਰਿਹਾ ਵਿਲ ਅਪਲੋਡ ਦੇਅਰ ਆਂਸਰ ਸ਼ੀਟਸ to the link given at the UGPG website of the university applicable to the both morning and evening slot। ਤਾਂ ਇੱਥੇ ਕਿਹਾ ਗਿਆ ਕਿ ਜਿਹੜਾ ਰੀਪੇਅਰ ਦਾ ਕੈਂਡੀਡੇਟ ਹੈ, ਜਿਹੜੇ ਵੀ ਸਬਜੈਕਟ 'ਚ ਉਹਨੇ ਰੀਪੇਅਰ ਦਾ ਪੇਪਰ ਦੇਣਾ, ਉਸ ਸਬਜੈਕਟ ਦੀ, ਦੇਖੋ ਲਿਖਿਆ ਹੋਇਆ ਬ੍ਰੈਕਟ ਦੇ ਵਿੱਚ, ਇੱਥੇ ਜੋ ਸਪੈਸ਼ਲ ਬ੍ਰੈਕਟ ਦੇ ਵਿੱਚ ਇੱਕ ਲਾਈਨ ਲਿਖੀ ਹੋਈ ਹੈ ਆਫ ਰੀਪੇਅਰ ਸਬਜੈਕਟ ਓਨਲੀ, ਯਾਨੀ ਕਿ ਜਿਹੜੀ ਇਹ ਰੂਲ ਹੈਗਾ ਸਿਰਫ ਉਸ ਸਬਜੈਕਟ ਤੇ ਐਪਲੀਕੇਬਲ ਹੋਏਗਾ ਜਿਹੜਾ ਰੀਪੇਅਰ ਵਾਲਾ ਸਬਜੈਕਟ ਹੈ। ਮੰਨ ਲਓ ਤੁਸੀਂ ਇਸ ਟਾਈਮ 5th ਸਮੈਸਟਰ ਦੇ ਵਿੱਚੋਂ ਔਰ 3rd ਸਮੈਸਟਰ ਦੇ ਵਿੱਚ ਤੁਹਾਡੀ ਰੀਪੇਅਰ ਆਈ ਸੀ ਕਿਸੇ ਇੱਕ ਸਬਜੈਕਟ ਦੇ ਵਿੱਚ,
ਤਾਂ ਉਸ ਪਾਰਟਿਕੂਲਰ ਉਸ ਸਬਜੈਕਟ ਦੀ ਜਿਹੜੀ ਹੈ ਜਿਹੜਾ ਸਬਜੈਕਟ ਹੈਗਾ ਤੁਸੀਂ ਪੇਪਰ ਦੋਗੇ, ਇਹ ਵਾਲਾ ਰੂਲ ਸਿਰਫ ਉਸ ਸਬਜੈਕਟ ਤੇ ਐਪਲੀਕੇਬਲ ਹੋਏਗਾ, ਤੁਹਾਡੇ ਬਾਕੀ 5th ਸਮੈਸਟਰ ਦੇ ਕਿਸੇ ਵੀ ਜਿਹੜਾ ਹੈਗਾ ਜਿਹੜੇ ਵੀ ਤੁਹਾਡੇ ਪੇਪਰ ਨੇ ਉਹਨਾਂ ਤੇ ਅਪਲਾਈ ਨਹੀਂ ਹੋਏਗਾ। ਸਿਰਫ ਰੀਪੇਅਰ ਵਾਲਾ ਜਿਹੜਾ ਤੁਹਾਡਾ ਸਬਜੈਕਟ ਹੋਏਗਾ ਉਸ ਤੇ ਇਹ ਵਾਲਾ ਰੂਲ ਅਪਲਾਈ ਹੋਏਗਾ। ਇਹ ਰੂਲ ਕੀ ਕਹਿੰਦਾ ਹੈ ਕਿ ਜਿਹੜਾ ਰੀਪੇਅਰ ਵਾਲਾ ਸਬਜੈਕਟ ਹੋਏਗਾ ਉਹਦਾ ਜਦ ਤੁਸੀਂ ਪੇਪਰ ਦੋਗੇ, ਉਸਦੀ ਜਿਹੜੀ ਆਂਸਰ ਸ਼ੀਟ ਹੈ ਤੁਸੀਂ UGP ਦੀ ਵੈਬਸਾਈਟ ਤੇ ਜਾ ਕੇ ਆਪਣੇ ਉੱਤੇ ਜਿਹੜਾ ਲਿੰਕ ਹੋਏਗਾ ਉੱਥੇ ਅਪਲੋਡ ਕਰਨੀ ਹੈ PDF ਬਣਾ ਕੇ। ਦੋਨਾਂ ਨੇ, ਮੋਰਨਿੰਗ ਸਲੋਟ ਵਾਲਿਆਂ ਨੇ ਵੀ ਤੇ ਇਵਨਿੰਗ ਸਲੋਟ ਵਾਲਿਆਂ ਨੇ। PG UG ਤੇ ਕਿਹੜੇ ਜਾਣਗੇ, ਜਿਹੜੇ ਗ੍ਰੈਜੂਏਸ਼ਨ ਵਾਲੇ ਆ, ਔਰ PG ਤੇ ਜਾਣਗੇ ਪੋਸਟ ਗ੍ਰੈਜੂਏਸ਼ਨ ਵਾਲੇ। ਆਪਣਾ ਜਾ ਕੇ ਤੁਹਾਨੂੰ ਉੱਥੇ ਆਂਸਰ ਸ਼ੀਟਸ ਜਿਹੜੀ ਅਪਲੋਡ ਕਰਨੀਆਂ ਨੇ। ਕਿੰਨੇ ਵਜੇ ਤੱਕ ਕਰਨੀਆਂ ਨੇ? ਜਦੋਂ ਹੀ ਤੁਹਾਡਾ ਪੇਪਰ ਖਤਮ ਹੁੰਦਾ ਉਸ ਤੋਂ ਬਾਅਦ ਵਿਦਿਨ 90 ਮਿੰਟਸ ਤੁਸੀਂ ਆਪਣਾ ਜਿਹੜੀਆਂ ਨੇ ਆਂਸਰ ਸ਼ੀਟਸ ਜਾ ਕੇ ਅਪਲੋਡ ਕਰ ਦੇਣੀਆਂ ਨੇ। ਤੇ ਨਾਲ ਹੀ ਇੱਥੇ ਲਿਖਿਆ ਹੋਇਆ, ਦਾ ਸਟੂਡੈਂਟਸ ਅਪੀਅਰਿੰਗ ਇਨ ਦਾ ਮੋਰਨਿੰਗ ਸਲੋਟ ਵਿਲ ਆਲਸੋ ਪੋਸਟ ਦੇਅਰ ਆਂਸਰ ਸ਼ੀਟਸ ਦੇਅਰ ਰਜਿਸਟਰਡ ਐਂਡ ਸਪੀਡ ਪੋਸਟ ਬਾਈ 3 PM ਔਨ ਦਾ ਸੇਮ ਡੇ ਆਫ ਐਗਜ਼ਾਮੀਨੇਸ਼ਨ। ਤੇ ਨਾਲ ਹੀ ਜਿਹੜੇ ਇਵਨਿੰਗ ਸਲੋਟ ਵਾਲੇ ਆ ਉਹਨਾਂ ਨੇ ਔਨ ਦਾ ਨੈਕਸਟ ਵਰਕਿੰਗ ਡੇ ਵਿਦਿਨ 2 hours ਆਫ ਓਪਨਿੰਗ ਆਫ ਦਾ ਪੋਸਟ ਆਫਿਸ। ਯਾਨੀ ਕਿ ਰੀਪੇਅਰ ਵਾਲੇ ਸਟੂਡੈਂਟਸ ਜਿਹੜੇ ਹੈਗੇ ਆ, ਉਹਨਾਂ ਨੇ ਜਿਹੜੇ ਸਬਜੈਕਟ ਦਾ ਰੀਪੇਅਰ ਦਾ ਪੇਪਰ ਦਿੱਤਾ ਹੈ ਉਸ ਸਬਜੈਕਟ ਦਾ ਪੇਪਰ ਦੇ ਕੇ ਉਸੇ ਦਿਨ UG ਦੇ ਜਾਂ PG ਦੀ ਵੈਬਸਾਈਟ ਤੇ ਜਾ ਕੇ ਉੱਥੇ ਜਿਹੜਾ ਲਿੰਕ ਪ੍ਰੋਵਾਈਡ ਕੀਤਾ ਹੋਏਗਾ ਉਸ ਲਿੰਕ ਤੇ ਜਾ ਕੇ ਤੁਹਾਨੂੰ ਆਪਣੀ ਆਂਸਰ ਸ਼ੀਟਸ ਨੂੰ ਅਪਲੋਡ ਕਰਨਾ ਹੈ। ਮੋਰਨਿੰਗ ਸਲੋਟ ਵਾਲਿਆਂ ਨੇ ਵੀ, ਇਵਨਿੰਗ ਸਲੋਟ ਵਾਲਿਆਂ ਨੇ ਵੀ ਵਿਦਿਨ 90 ਮਿੰਟਸ ਅਪਲੋਡ ਕਰਨਾ ਹੈ। ਐਂਡ ਜਿਹੜੇ ਮੋਰਨਿੰਗ ਸਲੋਟ ਵਾਲੇ ਆ ਉਹ ਉਸੇ ਦਿਨ 3 ਵਜੇ ਤੱਕ ਜਿਹੜੀ ਹੈ ਰਜਿਸਟਰਡ ਪੋਸਟ ਜਾਂ ਸਪੀਡ ਪੋਸਟ ਦੇ ਥਰੂ ਆਪਣੀ ਆਂਸਰ ਸ਼ੀਟ ਨੂੰ ਪੋਸਟ ਵੀ ਕਰਨਗੇ। ਤੇ ਜਿਹੜੇ ਇਵਨਿੰਗ ਸਲੋਟ ਵਾਲੇ ਆ ਉਹਨਾਂ ਨੇ ਨੈਕਸਟ ਵਰਕਿੰਗ ਡੇ ਜਦੋਂ ਹੀ ਪੋਸਟ ਆਫਿਸ ਓਪਨ ਹੁੰਦਾ ਵਿਦਿਨ 2 hours ਆਪਣੀਆਂ ਜਿਹੜੀਆਂ ਸ਼ੀਟਸ ਆ ਉਹ ਪੋਸਟ ਕਰ ਦੇਣੀਆਂ ਨੇ। ਇਹ ਸੀਗੇ ਜਿਹੜੇ ਨਵੀਆਂ ਐਡੀਸ਼ਨਸ ਉਹਨਾਂ ਨੇ ਚੇਂਜਸ ਇਹਦੇ ਵਿੱਚ ਕੀਤੀਆਂ ਨੇ। ਹੁਣ ਪੋਸਟ ਕਿਵੇਂ ਕਰਨਾ ਹੈ ਉਸਦੀ ਆਲਰੇਡੀ ਵੀਡੀਓ ਬਣੀ ਹੋਈ ਹੈ, ਕਿਉਂਕਿ ਰਜਿਸਟਰਡ ਪੋਸਟ ਜਿਹੜੀ ਹੁੰਦੀ ਹੈ ਜਾਂ ਸਪੀਡ ਪੋਸਟ ਜਿਹੜੀ ਕਰਨੀ ਹੁੰਦੀ ਹੈ ਉਹਦਾ ਮੈਥਡ ਸੇਮ ਹੁੰਦਾ ਹੈ ਪੋਸਟ ਕਰਨ ਦਾ। ਬਸ ਤੁਹਾਡਾ ਪੰਜਾਬੀ ਯੂਨੀਵਰਸਿਟੀ ਦੀ ਮੈਨੇ ਵੀਡੀਓ ਬਣਾਈ ਸੀ, ਉਸਦਾ ਟਾਈਟਲ ਜੋ ਪੰਜਾਬੀ ਯੂਨੀਵਰਸਿਟੀ ਹੈ, ਲੇਕਿਨ ਮੈਥਡ ਜਿਹੜਾ ਹੈਗਾ ਉਹ ਸੇਮ ਹੈਗਾ। ਤੁਸੀਂ ਜਾ ਕੇ ਦੇਖ ਸਕਦੇ ਹੋ ਵੀ ਰਜਿਸਟਰਡ ਪੋਸਟ ਜਿਹੜੀ ਉਹ ਕਿੱਦਾਂ ਕਰਨੀ ਹੁੰਦੀ ਹੈ। ਉਸ 'ਚ ਡਿਫਰੈਂਸ ਕੀ ਆਊਗਾ ਕਿ ਤੁਹਾਡਾ ਐਡਰੈਸ ਜਿਹੜਾ ਹੈਗਾ ਉੱਥੇ ਆਹ ਵਾਲਾ ਤੁਸੀਂ ਉੱਥੇ ਲਿਖੋਗੇ। ਤੁਸੀਂ ਆਪਣੀ ਜਿਹੜੀ ਹੈ ਚੰਡੀਗੜ੍ਹ ਯੂਨੀਵਰਸਿਟੀ ਦਾ ਐਡਰੈਸ ਉੱਥੇ ਲਿਖੋਗੇ। ਐਡਰੈਸ ਉਹਨਾਂ ਨੇ ਮੈਂਸ਼ਨ ਕੀਤਾ ਹੋਇਆ, ਨੀਚੇ ਫੋਰਮੈਟ ਸੇਮ ਰਹੇਗਾ, ਆਪਣਾ ਨੇਮ, ਰੋਲ ਨੰਬਰ, ਆਪਣੀ ਕਲਾਸ, ਸਬਜੈਕਟ ਕੋਡ, ਐਗਜ਼ਾਮ ਕੋਡ, ਪੇਪਰ, ਤਾਂ ਉਹ ਸਾਰਾ ਕੁਝ ਜਿਹੜਾ ਤੁਹਾਡੇ ਸੇਮ ਉਵੇਂ ਹੀ ਲਿਖਣਾ ਹੈ। ਉੱਦਾਂ ਹੀ ਉਹਦੇ ਵਿੱਚ ਤੁਹਾਨੂੰ ਦੱਸਿਆ ਹੋਇਆ A4 ਸਾਈਜ਼ ਦਾ ਤੁਸੀਂ ਬਰਾਊਨ ਕਲਰ ਦਾ ਇੱਕ ਜਿਹੜਾ ਪੋਸਟ ਆਫਿਸ ਤੋਂ ਜਾ ਕੇ ਜਿਹੜੇ ਐਨਵੈਲਪ ਮਿਲਦੇ ਆ ਉਹ ਚਾਹੇ ਤੁਸੀਂ ਪਹਿਲਾਂ ਲੈ ਕੇ ਰੱਖ ਲਓ, ਥੋੜਾ ਟਾਈਮ ਸੇਵ ਹੋਏਗਾ, ਉਹ ਲੈ ਕੇ ਰੱਖ ਲਓ। ਉਸੇ ਸਾਰਾ ਡਾਟਾ ਜਿਹੜਾ ਐਡਰੈਸ ਵਗੈਰਾ ਲਿਖਣਾ, ਆਪਣਾ ਨੇਮ ਵਗੈਰਾ ਲਿਖਣਾ, ਉਹ ਸਭ ਕੁਝ ਪਹਿਲਾਂ ਲਿਖ ਕੇ ਰੱਖੋ। ਤੇ A4 ਸਾਈਜ਼ ਦੇ ਤੁਹਾਨੂੰ ਲੈਣੇ ਆ, ਔਰ ਉਸ 'ਤੇ ਆਪਣੀ ਸ਼ੀਟਸ ਜਿਹੜੀਆਂ ਪੇਪਰ ਵਾਲੇ ਦਿਨ ਪਾ ਕੇ ਉੱਥੇ ਜਿਹੜੀ ਉਹਨੂੰ ਪੋਸਟ ਕਰਨਾ। ਪੋਸਟ ਕਰਨ ਲੱਗਿਆਂ ਇੱਕ ਸਟੈਂਪ ਵੀ ਲੱਗਦੀ ਹੁੰਦੀ ਹੈ, ਤੇ ਉਹ ਸਟੈਂਪ ਜਿਹੜੀ ਹੈ ਤੁਹਾਡੀ ਵੇਟੇਜ ਦੇ ਹਿਸਾਬ ਨਾਲ ਲੱਗੇਗੀ, ਜਿੰਨਾ ਵੀ ਉਸ ਦਾ ਵੇਟ ਹੋਏਗਾ ਉਸ ਐਨਵੈਲਪ ਦਾ, ਤੇ ਉਹ ਸਟੈਂਪ ਲੱਗੇਗੀ। ਉਸ ਤੋਂ ਬਾਅਦ ਰਜਿਸਟਰਡ ਪੋਸਟ ਹੈ ਜਿਹੜੀ ਉਹ ਹੋਏਗੀ। ਤੇ ਇਸ ਤਰ੍ਹਾਂ ਸਾਰੀ ਰਜਿਸਟਰਡ ਪੋਸਟ ਹੋਏਗੀ, ਲੇਕਿਨ ਉਸਦੀ ਇੱਕ ਆਲਰੇਡੀ ਵੀਡੀਓ ਬਣੀ ਹੋਈ ਹੈ ਡਿਟੇਲ ਦੇ ਵਿੱਚ, ਤੁਸੀਂ ਜਾ ਕੇ ਉੱਥੇ ਦੇਖ ਸਕਦੇ ਹੋ। ਉਸ ਤੋਂ ਬਾਅਦ ਤੀਸਰਾ ਇਹਨਾਂ ਨੇ ਇੱਥੇ ਪੁਆਇੰਟ ਦਿੱਤਾ ਹੈਗਾ ਕਿ ਅਗਰ ਤੁਹਾਨੂੰ ਫਿਰ ਵੀ ਕੋਈ ਜਿਹੜੀ ਹੈ ਕੁਐਰੀ ਰਹਿੰਦੀ ਹੈ ਤਾਂ ਉਹਨਾਂ ਨੇ ਇੱਕ ਵੀਡੀਓ ਜਿਹੜੀ ਹੈ ਡੈਮੋ ਵੀਡੀਓ ਇੱਥੇ ਪਾਈ ਹੋਈ ਹੈ ਕਿ ਕਿਸ ਤਰ੍ਹਾਂ ਸਕੈਨ ਕਰਨਾ ਔਰ ਕਿਸ ਤਰ੍ਹਾਂ ਸਿੰਗਲ PDF ਜਿਹੜੀ ਹੈ ਉਹ ਬਣਾਉਣੀ ਹੈ, ਔਰ ਕਿਸ ਤਰ੍ਹਾਂ UGPG ਪੋਰਟਲ 'ਤੇ ਜਾ ਕੇ ਅਪਲੋਡ ਕਰਨੀ ਹੈ। ਤਾਂ ਇਹਨਾਂ 2 ਲਿੰਕਸ ਤੇ ਜਾ ਕੇ ਤੁਸੀਂ ਉਹ ਵੀਡੀਓ ਨੂੰ ਦੇਖ ਸਕਦੇ ਹੋ ਜਿਹੜੀ ਯੂਨੀਵਰਸਿਟੀ ਵੱਲੋਂ ਪ੍ਰੋਵਾਈਡ ਕੀਤੀਆਂ ਗਈਆਂ ਨੇ। ਤੇ ਇਹ ਸੀਗੀ ਜੀ ਐਡੀਸ਼ਨਲ ਇਨਫੋਰਮੇਸ਼ਨ ਜੋ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਪ੍ਰੋਵਾਈਡ ਕੀਤੀ ਗਈ ਸੀ। ਪ੍ਰਾਈਵੇਟ ਸਟੂਡੈਂਟਸ ਤੇ USOL ਸਟੂਡੈਂਟਸ ਦੇ ਮੋਰਨਿੰਗ ਸਲੋਟ ਵਾਲੇ ਕੈਂਡੀਡੇਟਸ ਦੇ ਲਈ ਕੁਝ ਚੇਂਜ ਸੀਗਾ। ਉਹ ਕੀ ਚੇਂਜ ਸੀ ਕਿ ਉਹਨਾਂ ਨੇ ਰਜਿਸਟਰਡ ਪੋਸਟ ਕਰਨ ਦੇ ਨਾਲ ਹੁਣ ਆਪਣੀ ਆਂਸਰ ਸ਼ੀਟਸ ਨੂੰ ਅਪਲੋਡ ਵੀ ਕਰਨਾ ਹੈ। ਇਸੇ ਤਰ੍ਹਾਂ ਰੀਪੇਅਰ ਕੈਂਡੀਡੇਟਸ ਦੇ ਰਿਲੇਟਡ ਵੀ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਰੀਪੇਅਰ ਵਾਲਿਆਂ ਨੇ ਮੋਰਨਿੰਗ ਔਰ ਇਵਨਿੰਗ ਦੋਨਾਂ ਨੇ ਅਪਲੋਡ ਵੀ ਕਰਨਾ ਹੈ ਤੇ ਰਜਿਸਟਰਡ ਪੋਸਟ ਵੀ ਕਰਨੀ ਹੈ। ਇਹ ਸੀਗੀ ਜੀ ਇਨਫੋਰਮੇਸ਼ਨ। ਆਈ ਹੋਪ ਤੁਹਾਡੇ ਡਾਊਟਸ ਕਲੀਅਰ ਹੋਣਗੇ। ਜੇ ਫਿਰ ਵੀ ਤੁਹਾਡਾ ਕੋਈ ਪੁਆਇੰਟ ਰਹਿ ਜਾਂਦਾ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰੇ ਕੈਂਡੀਡੇਟਸ ਦੇ ਜਿਹੜੇ ਮਨ ਦੇ ਵਿੱਚ ਡਾਊਟ ਹੈ ਉਹ ਕਲੀਅਰ ਹੋ ਸਕਣ। ਤੇ ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ, ਜਿਸ ਨਾਲ ਤੁਹਾਨੂੰ ਸਾਰੀਆਂ ਆਉਣ ਵਾਲੀਆਂ ਲੇਟੈਸਟ ਵੀਡੀਓ ਦੀ ਨੋਟੀਫਿਕੇਸ਼ਨ ਟਾਈਮ ਸਿਰ ਮਿਲ ਜਾਏਗੀ। ਹੁਣ ਤੁਸੀਂ ਫੇਸਬੁੱਕ ਤੇ ਵੀ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਏਗਾ। ਥੈਂਕ ਯੂ।